तो मैं ना लस्सी वास्ते दही पा बैठी तो मैंने याद आया भी तुस तो फरमाइश करते वैसी लस्सी दसो। लो फिर लस्सी बनानी बड़ी आसान जे, दही घर दी होवे बाहर दी होवे, लेकिन दही के उत्ते मलाई वाली ना होवे तो मक्खन नहीं कढ़ना, कली लस्सी बना देनी है। आइया को लस्सी सी ते असीं इहनूं रिड़क लिया, तुसीं मधानी नाल या चाटी विच या किवें भी, सानू ये काढ़ी ते असीं इहनूं इदां इहदे विच जी पाइया लस्सी दे विच तुसीं घट्टो घੱਟ नहीं 700 ग्राम पानी पा लो ते लस्सी वधिया पीण वाली बन जांदी है। ਇਹ ਜੀ ਕੁਰਸੀਆਂ ਸਾਡੀਆਂ ਸਾਫ਼ ਕੀਤੀਆਂ ਧੋਤੀਆਂ ਨੇ ਤੇ ਗਿੱਲੀਆਂ ਨੇ। ਅਸੀਂ ਖਾਵਾਂਗੇ ਕਿਚਨ ਵਿੱਚ ਪਨੀਰ, ਪਿਆਜ਼, ਧਨੀਆ ਤੇ ਅਦਰਕ ਜਿਹੜੀ ਅਸੀਂ ਪਾ ਲਈਏ ਤੇ ਵਿੱਚ ਪਾ ਲੈਂਦੇ ਆ ਥੋੜੀ ਜਿਹੀ, ਵੈਸੇ ਮਿਰਚਾਂ ਪਹਿਲਾਂ ਪਾਈਆਂ ਵੀ ਹੋਈਆਂ, ਨਮਕ। ਤੇ ਇਹਦੇ ਵਿੱਚ ਨਾ ਅਮਚੂਰ ਵਗੈਰਾ ਟੇਸਟੀ ਨਹੀਂ ਲੱਗਦਾ ਹੈ, ਜੇ ਕਿਸੇ ਨੂੰ ਲੱਗਦਾ ਹੋਵੇ ਤੇ ਬੇਸ਼ੱਕ ਪਾਓ, ਰੰਗ ਵਾਸਤੇ ਕਿਸੇ ਨੇ ਹਲਦੀ ਪਾਣੀ ਹੋਵੇ ਪਾਓ, ਕਿਸੇ ਨੂੰ ਕੋਈ ਹੱਥ ਨਹੀਂ ਫੜ ਸਕਦਾ, ਮਨਾ ਨਹੀਂ ਕਰ ਸਕਦਾ। ਤੁਸੀਂ ਆਰਾਮ ਨਾਲ ਉਹ ਖਾਇਆ ਕਰੋ, ਉਹ ਬਣਾਇਆ ਕਰੋ ਜੋ ਤੁਹਾਨੂੰ ਚੰਗਾ ਲੱਗੇ। ਇਹਦਾ ਕੋਈ ਕੰਮ ਨਹੀਂ ਹੈ, ਚੱਲ ਭਾਈ ਤੂੰ ਆਪਣੇ ਟਿਕਾਣੇ। ਬੜੇ ਲੋਕਾਂ ਦੀ ਫਰਮਾਇਸ਼ ਜੇ ਇਹ ਰਾਤ ਦਾ ਹੀ ਆਟਾ ਪਿਆ ਜੇ, ਨਾ ਕੋਈ ਖਾਵੇ ਨਾ ਕੋਈ ਪੀਏ, ਤੇ ਹੁਣ ਸੁੱਟਣਾ ਤੇ ਮੈਂ ਹੈ ਨਹੀਂਗਾ, ਇਹੀਓ ਜੀ ਤਾਂ ਮੈਂ ਹੈ ਕੋਈ ਨਹੀਂ। ਫਰਮਾਇਸ਼ ਜੇ ਆਂਟੀ ਇੱਕ ਪੇੜੇ 'ਚ ਰੋਟੀ ਨਹੀਂ ਬਣਾਉਂਦੀ। ਉਹ ਭਾਈ ਤੁਸੀਂ ਕੀ ਸਮਝਦੇ ਮੈਨੂੰ ਬਣਾਉਣੀ ਨਹੀਂ ਆਉਂਦੀ? ਕਈ ਤਾਂ ਸੱਚੀ ਇੰਝ ਹੀ ਸਮਝਦੇ ਨੇ ਵੀ ਆਂਟੀ ਨੂੰ ਕੁਛ ਨਹੀਂ ਆਉਂਦਾ, ਆਂਟੀ ਇਹਦੇ ਚਾਹ ਪਾ ਲਓ, ਇਹਦੇ ਚਾਹ ਪਾ ਲਓ, ਇਹਦੇ ਚਾਹ ਮੌਕਾ ਹੁੰਦਾ ਹੈ ਕਿਹਦੇ 'ਚ ਕੀ ਪਾਉਣਾ, ਕਿਹਦੇ 'ਚ ਕੀ ਨਹੀਂ ਪਾਉਣਾ, ਕਿੱਦਾਂ ਬਣਾਉਣੀ ਕਿੱਦਾਂ ਨਹੀਂ। ਕੋਈ ਨਹੀਂ, ਤੁਹਾਡੀਆਂ ਸੁਜੈਸ਼ਨਾਂ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਤਵਾ ਕਰੋ ਗਰਮ ਤੇ ਆਪਣੇ ਆਪ ਨੂੰ ਕਰੋ ਠੰਡਾ ਤੇ ਪਾਓ। बड़े लोगों नूं ते ਇਹ ਵੇ ਵੀ ਹਾਂ ਤ੍ਰਿਪਤਾ ਆਂਟੀ ਨੂੰ 2 ਪੁੜਾਂ ਦੇ ਵਿੱਚ ਹੀ ਪਰੌਂਠੇ ਬਣਾਉਣੇ ਆਉਂਦੇ ਨੇ, ਇੱਕ 'ਚ ਨਹੀਂ ਬਣਾਉਣੇ ਆਉਂਦੇ। ਪਰ ਇਹ ਗੱਲ ਤੁਸੀਂ ਆਪ ਦੱਸੋ ਵੀ ਤੁਹਾਨੂੰ 2 ਪੁੜਾਂ ਵਾਲੇ ਪਰੌਂਠੇ ਪਸੰਦ ਨੇ, ਇਸ ਕਰਕੇ ਮੈਂ ਬਣਾਉਣੀ ਆ 2 ਪੁੜਾਂ ਵਾਲੇ, ਹੈ ਨਾ? ਦੱਸੋ ਉੱਧਰ ਹੋ ਕੇ ਚੰਗੀ ਤਰ੍ਹਾਂ, ਉੱਧਰ ਕਹੇ ਵੀ ਮੈਨੂੰ ਨਾ ਪੁੱਛੋ, ਮੈਨੂੰ ਤਾਂ ਐਵੇਂ ਲੋਕੀ ਝਿੜਕਦੇ ਰਹਿੰਦੇ। ਮੇਰੀ ਹਰ ਪਸੰਦ ਦਾ ਬੜਾ ਖਿਆਲ ਰੱਖਦੀ ਹੈ। ਦੱਸੋ ਨਾ ਫਿਰ ਵੀ ਮੈਂ 2 ਪੁੜਾਂ ਵਾਲੇ ਖਾਂਦਾ ਵਾਂ। ਮੈਂ 2 ਪੁੜਾ ਵਾਲੇ ਖਾਣਾ, ਇਸ ਕਰਕੇ ਇਹ 2 ਪੁੜਾ ਵਾਲੀ ਬਣਾਉਂਦੀ ਹੈ। ਹਾਂ, ਮੈਨੂੰ ਤਾਂ ਬੜੀਆਂ ਝਿੜਕਾਂ ਮਾਰਦੇ ਨੇ ਮੇਰੇ ਵਿਊਅਰਸ ਜਿਹੜੇ ਨੇ ਨਾ, ਮੈਂ ਕੀ ਕਰਾਂ? ਤੂੰ ਅੱਗੇ ਲੋਕ ਤੂੰ ਸਾਨੂੰ ਮਾਰ ਦੇਣੀ ਅੱਗੇ। ਮੈਂ ਫਿਰ ਉਹਨਾਂ ਨੂੰ ਥੋੜੀ ਮਾਰਨੀ ਆ, ਤੁਹਾਨੂੰ ਹੀ ਮਾਰਨੀ ਆ ਨਾ। ਹੈ ਤੁਹਾਡੇ ਕੋਲ ਹੀ ਪੁੱਛਣਾ, ਤੁਹਾਡੇ ਕੋਲ ਹੀ ਦੱਸਣਾ, ਠੀਕ ਹੈ ਨਾ? ਹੁਣ ਪਤਾ ਕੀ ਹੈ, ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ, ਹੁਣ ਜਿਵੇਂ ਪਨੀਰ ਹੈ, ਇਹਦੇ ਵਿੱਚ ਇੱਕ ਪੁੜੇ ਦੇ ਵਿੱਚ ਜਿੰਨਾ ਮਰਜ਼ੀ ਸਟਫ ਕਰ ਲਓ, ਤੇ ਬਲਜੇ ਤੋਂ ਨਹੀਂ ਖਾਂਦੇ ਨੇ ਜ਼ਿਆਦਾ ਵਾਲੀ ਸਟਫ ਵਾਲੀ, ਹੈ ਵੈਸੇ ਕੀ ਭਲਾ ਜ਼ਿਆਦਾ ਗੋਭੀ, ਜ਼ਿਆਦਾ ਆਲੂ, ਹੈ ਤੇ ਫਿਰ ਉਹ ਜਿਹੜੀ ਜ਼ਿਆਦਾ ਰੜੀ ਹੋਈ ਤੇ ਉਹ ਫਿਰ 2 ਮਿੰਟ 'ਚ ਜ਼ਿਆਦਾ ਵਧੀਆ ਬਣਦੀ ਹੈ। ਆ ਵੇਖੋ ਖਾਓ, ਆ ਗਿਆ ਜੇ। ਤੁਸੀਂ ਨਾ ਅੱਜ ਮੱਖਣ ਕੋਈ ਨਹੀਂ ਨਾ, ਨਹੀਂ ਤਾਂ ਮੱਖਣ ਦੀ ਲੋੜ ਨਹੀਂ। ਅੱਛਾ ਚਲੋ, ਤੁਹਾਡੀ ਮਰਜ਼ੀ। ਨਹੀਂ ਹੈਗੀ ਹੈ, ਮੇਰੀ ਮਰਜ਼ੀ ਮੈਨੂੰ ਕੀ, ਤੁਹਾਡੀ ਮਰਜ਼ੀ ਤੁਹਾਨੂੰ ਕੀ,
ਠੀਕ ਹੈ ਜੀ। ਅੱਛਾ ਇੱਕ ਲੋਗੇ ਹੋਰ ਇਸ ਤੋਂ ਬਾਅਦ? ਨਾ ਨਾ ਪੱਕਾ ਦੇਖ ਲਓ, ਫਿਰ ਵਾਧੂ। ਸਾਰਾ ਦਿਨ ਤਾਂ ਖਾਂਦੇ ਨਹੀਂ ਹੈਗੇ। ਵਾਧੂ ਆ। ਸਵੇਰੇ ਵੀ ਇੱਕ ਤੋਂ ਬਾਅਦ ਦੂਜੀ ਨਹੀਂ ਲੈਣੀ, ਦੂਜੀ ਤੋਂ ਬਾਅਦ ਤੀਜੀ ਨਹੀਂ ਲੈਣੀ। ਲੋਕੀ ਸਵੇਰੇ ਸਵੇਰੇ ਚਾਰ ਚਾਰ ਪਰੌਂਠੇ ਖਾ ਲੈਂਦੇ ਨੇ। ਲੋਕਾਂ ਦਾ ਕੀ ਹੈ, ਲੋਕਾਂ ਨੂੰ ਮੁਬਾਰਕਾਂ ਉਹਨਾਂ ਨੂੰ ਹਾਂ ਇਹ ਗੱਲ ਹੈਗੀ ਸੀ। ਜਿਹੜੇ ਖਾ ਸਕਦੇ ਹੋ। ਬਿਲਕੁਲ ਬਿਲਕੁਲ। ਅੱਜ ਵੀ ਕੱਲ ਮੇਰੇ ਕੋਲ ਕਿਸੇ ਨੇ ਨਾ ਲੱਸੀ ਦੀ ਉਹ ਮੰਗੀ ਸੀ ਵੀ ਲੱਸੀ ਬਣਾਣੀ ਦੱਸੋ। ਲੱਸੀ ਤਾਂ ਖੱਟੀ, ਲੱਸੀ ਤਾਂ ਖੱਟੀ। ਲੱਸੀ ਕੱਢੀ ਹੈ? ਹੂੰ ਨਹੀਂ ਨਹੀਂ, ਮੈਨੂੰ ਤਾਂ ਖੱਟੀ ਲੱਗਦੀ ਵੀ ਹੈ, ਮੈਂ ਪਾਣੀ ਪਾਵਾਂਗੀ ਹੋਰ। ਚਲੋ ਕੋਈ ਨਹੀਂ, ਲੱਸੀ ਪਾਣੀ ਖੱਟੀ ਹੋ ਪਾਉਣ ਗਈ ਵਾਲਾ ਪਰ ਕੱਢੀ ਨਹੀਂ ਹੈ। ਉਹ ਪਾਣੀ ਨਾਲ ਠੀਕ ਹੋ ਜਾਣਾ। ਤੇ ਦੇਖੋ ਜੀ, ਪਨੀਰ ਆ ਜਾਏ ਤੇ ਵਾਸ਼ਾ ਮਿਲ ਜਾਂਦੀਆਂ ਨੇ। ਕੋਈ ਪਨੀਰ ਕੁਝਵੇਂ ਬਣਦਾ, ਕੋਈ ਕਿਵੇਂ ਬਣਦਾ। ਮੈਂ ਕਿਹਾ ਚਲੋ ਅੱਜ ਰੋਟੀਆਂ ਵੀ ਬਣਾ ਛੱਡਨੇ ਆ ਪਨੀਰ ਦੀ। ਤੇ ਅਸੀਂ ਖਾ ਰਹੇ ਹਾਂ ਪਨੀਰ ਵਾਲੀ ਰੋਟੀ। ਰਾਤ ਵੀ ਪਨੀਰੀ ਸਾਰੇ ਖਾਦੇ ਦਿਓ। ਮੂੰਹ ਸੜ ਗਿਆ। ਜਿਵੇਂ ਜੀ ਮੇਰੇ ਕੋਲ ਟਾਈਮ ਨਹੀਂ ਸੀ, ਨੈਪਕਿਨ ਨਹੀਂ ਲਿਆ ਸਕਦੇ ਸੀ। ਹਾਂਜੀ ਮੇਰੇ ਖਿਆਲ ਤਾਂ ਕਰੋ ਧੰਨਵਾਦ। ਅੱਜ ਜੀ ਬਾਹਰੋਂ ਸਾਰੀ ਸਫਾਈ ਹੋਈ ਹੈ, ਗਿੱਲੀਆਂ ਪਈਆਂ ਕੁਰਸੀਆਂ ਮੇਜ਼ ਸਾਰਾ ਕੁਝ ਅਸੀਂ ਖਾ ਰਹੇ। ਵੈਸੇ ਇਹ ਬਣਾਇਆ ਬ੍ਰੇਕਫਾਸਟ ਟੇਬਲ ਇਸੇ ਵਾਸਤੇ ਸੀ, ਲੇਕਿਨ ਅਸੀਂ ਯੂਜ਼ ਕਰਦੇ ਹਾਂ ਸਰਦੀਆਂ 'ਚ ਜਦੋਂ ਨਿੱਘ ਦੀ ਲੋੜ ਹੁੰਦੀ ਹੈ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਦੇਖਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਇੱਦਾਂ ਹੀ ਖਿਲਖਿਲਾਉਂਦੇ ਰਹੋ।